हाँ जी, पशु पालन ब्यूरो कृषि हेल्पलाइन ते पशु पालन की इस लड़ी च आपका स्वागत है। सो अज का अपना विषय जिहड़ा हैगा जिहड़ी पशु धन की साडी मझां गावां की जिहड़ी सब तो वड्डी समस्या जिहड़ी हैगी उह हैगा उल्ली रोग। उल्ली रोग नूं असीं विज्ञानक भाषा च माइकोटॉक्सिकोसिस भी कह दिंदे हां। उल्ली रोग एक इहो जिही बीमारी है जिहनूं असीं बीमारियां का समूह जां ग्रुप ऑफ डिजीज भी कह दिंदे हां। तकरीबन पशु पालन दियां 80-90% जिहड़ियां बीमारियां ने वो कितने ना कितने सीधे जां सीधे तौर पर उल्ली रोग नाल जुड़ियां भी हैं। अक्सर की होंदा वी बहुत सारिया बीमारियां जिहड़ियां होंदियां अनडायग्नोज जां अनगौलियां चली जांदियां और आर्थिक तौर पर जिहड़ा उल्ली रोग है इह सानूं सब तो ज़्यादा नुकसान करता है। सो इस बीमारी बारे आपां बहुत ज़्यादा विस्तार च गल करांगे। देखो जे तुहाडे फार्म ते तुसीं भावें 2 पशु रखे भावें 10 रखे भावें 100 रखे है, जे तुहाडे फार्म ते बार बार चार तरह दियां समस्यावां जिहड़ियां हैगियां तुहानूं देखण नूं मिलदियां हैं, जिस पहली गल यही है भी पशुओं का वधिया खुराक के बावजूद भी सही वाधा नहीं हो रहा, सही कद नहीं बढ़ रहा, सही वजन नहीं बढ़ रहा, जो फिर पशुओं नूं बार बार मोक लगन की जां बार बार जिहड़ियां हैगियां पेट नाल संबंधित बीमारियां आउंदियां हैं, जां फिर पशुओं के विच जिहड़ी मिस्टाइटिस है जां थनां की समस्या जिहड़ी हैगी कदे आ जांदी है कदे चली जांदी है, तुसीं एंटीबायोटिक लाउणे ठीक हो जांदी है, पौणी च बार बार छिद्दियां आउंदियां रहिंदियां हैं, जां फिर जिहड़ी हैगी रिप्रोडक्शन की जां गब्बण होण की समस्या बहुत ज़्यादा जां अबॉर्शनां होंदियां हैं, जां फिर गावां चार चार पाँच पाँच दिन तारां दिंदियां रहिंदियां। और यह मौसम जिहड़ा चल रहा अज कल जदों असीं बहुत ज़्यादा गावां के टीके भराउणे जां मझां के टीके भराउणे हैं, जदों असीं यह देखते हैं भी सानूं बार बार हारमोन की वरतों करनी पैंदी है, तारां बहुत लंबियां हो जांदियां हैं और कई बार सानूं यही नहीं पता लगता भी गां साडी कदों हीट च आई सी ते किन्ने दिन हीट च रहूगी, जां मझ भी साडी 3 दिन तों वध जां 2 दिन तों वध तारां दिंदी रहिंदी है। तुसीं इलाज बहुत सारा करवा लिया, खर्चा बहुत सारा कर लिया पर मसला हल नहीं हो रहा, तो थोड़ा एक बार रोक के सोचने की लोड़ है भी कितने तुहाडे फार्म ते उल्ली रोग की बीमारी तो नहीं हैगी। उल्ली रोग की बीमारी के जिहड़े मेन चार साधन ने, चार सोमे हैं जिहड़े चार जगह तो बीमारी आ सकती है। यह पहले नंबर पर फीड है, दूजे नंबर पर जिहड़ा हैगा चारा, चारे च मुख्य तौर पर जिहड़ा हरे चारे च इहदे विच जिहड़ा अचार है मक्की का वह जे सही तरीके नाल नहीं बनया वा, जिस तरह साडे पंजाब हरियाणे दे विच अचार बनाया जांदा है, मैं बहुत जगह पर जाके देखिया है भी 70-80% जगह पर जिहड़ा अचार हुंदा है जे कितना कितने चूहे की कुड आ जाए जां कितना कितों पानी चला जाए तां अचार दे विच बहुत ज़्यादा उल्ली आउंदी है। तीजे नंबर पर जिहड़ी तूड़ी है, तूड़ी वाले कोठे जिहड़े असीं अक्सर देखदे हां बारिशां दे विच कितना कितों साडे कोठे चौंदे हुंदे है, जे तुहाडे तूड़ी वाले कोठियां च कितों भी पानी जांदा है जां तूड़ी च कितों भी जाला पिया वा ਤਾਂ ਤੁਸੀਂ ਮੰਨ ਕੇ ਚੱਲੋ ਤੁਹਾਡੇ ਪਸ਼ੂਆਂ ਦੇ ਵਿੱਚ ਜਿਹੜੀਆਂ ਚਾਰ ਸਮੱਸਿਆਵਾਂ ਦੀ ਮੈਂ ਗੱਲ ਕੀਤੀ ਹੈ ਵੀ ਮੋਕ ਲੱਗਣਾ, ਪਸ਼ੂਆਂ ਦਾ ਸਹੀ ਵਾਧਾ ਨਾ ਹੋਣਾ, ਥਣਾਂ ਦੀ ਸਮੱਸਿਆ ਤੇ ਪਸ਼ੂਆਂ ਦੇ ਗੱਭਣ ਹੋਣ ਦੀ ਸਮੱਸਿਆ ਜਾਂ ਅਬੋਰਸ਼ਨ ਦੀ ਸਮੱਸਿਆ ਜਾਂ ਬੱਚਾ ਸੁੱਟਣ ਦੀ ਸਮੱਸਿਆ, ਇਹ ਸਮੱਸਿਆਵਾਂ ਦਾ ਜਿੰਨਾ ਮਰਜ਼ੀ ਇਲਾਜ ਕਰਾ ਲਓ, ਜੇ ਤੁਹਾਡੀ ਤੂੜੀ ਕਾਲੀ ਹੈ, ਤੂੜੀ 'ਚ ਡਲੇ ਬਣੇ ਹੋਏ ਹੈ ਜਾਂ ਤੂੜੀ ਦੇ ਵਿੱਚ ਕਿਤੇ ਨਾ ਕਿਤੇ ਜਾਲਾ ਪਿਆ ਹੈ, ਇਹ ਸਮੱਸਿਆ ਨਹੀਂ ਜਾ ਸਕਦੀ। ਚੌਥੇ ਨੰਬਰ 'ਤੇ ਜਿਹੜੀ ਸਾਡੀ ਪਾਣੀ ਦੀ ਖੇਲ ਹੈ, जे साडी पानी की खेल धुप्पे है, पानी के सीधी धुप पैंदी है जां पानी के काई जमी भी है तो यह भी उल्ली रोग का वड्डा साधन है, वड्डा कारण है उल्ली रोग का। देखो ये चार चीज़ां दी जिहड़ी आपां गल कीती है, सब तो पहले आपां फीड की गल करांगे। जिते भी साडे पशु पालक असीं देखिया भी सस्ती जां माड़ी क्वालिटी की बाजारू घटिया फीड वरतदे है उहदे विच की हुंदा भी देखो जिन्ना भी गोदामां का गलिया सड़िया अनाज हुंदा है जां होर जिहड़ा अनाज माड़ी क्वालिटी दा अनाज हुंदा है जां बीयर फैक्ट्रियां दा गिल्ला। हां भाई डॉक्टर साहब मच सुई सी जेर फस गई, सुन तो 21 दिन पहला आम फीड पाई होनी है, पाई तां सी फिर फसणी सी गाहां नूं गल पल्ले वाला यारा, सुन तो 21 दिन पहला रोजाना 4 किलो पाओ फीड क्लोज अप तारा, नाले दुद्धी होएगी परमार, पूरी दी पूरी जेर पटक देने बाहर, छेती मिले जेल तो छुटकारा जदों फीड मिले क्लोज अप तारा। दाना हुंदा है जां माड़ी क्वालिटी दीआं खलां हुंदीआं है जां DDGS जिन्हों ड्राइड एंड डिस्टिल्ड ग्रेन सोलूबल जी कहने हैं, ये जिथे भी वरत्या जाऊगा उत्थे पशुओं के उल्ली रोग की समस्या बहुत ज़्यादा आऊगी। और यह जे पशुओं सब तो पहला लक्षण जो देखने को मिलता है उल्ली रोग के कारण असं ये देखते हैं भी पशुओं के चमड़ी न संबंधित समस्यावान जां बार बार जख्म होना जिहड़ा हुंदा सी कह दिंदे आ पट दे परटन जे हो जाते हैं जां पैरां दे विचाले जिहड़े जख्म हो जाते हैं, यह सब उल्ली रोग दीआं निशानियां ने। कई बार की होंगे कन्ना के जिहड़े टिप्स होंगे मतलब कि कन्ना के जिहड़े बिल्कुल टोप मेन जगह जिहड़ी हुंदी है अगे तिखी जगह हुंदी है कन्ना की जां पूछ के जिहड़े सिरा हुंदा है जां जिहड़े ये सारिया चीज़ां हुंदियां ये झड़नियां शुरू हो जांदियां,
और जिहड़ी हुंदी है पूछ जिहड़ी हुंदी है जे असीं जड़ तों देखीए पूछ दे बाल खोल के देखिए जिहड़ी हुंदी है पूछ सिरे तों मूहरले पासिओं जिहड़ी हुंदी है पूछ काली होणी शुरू हो जांदी है ਇਹ ਵੀ ਉਂਗਲੀ ਰੋਗ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ। ਸੋ ਇਸ ਕਰਕੇ ਬਹੁਤ ਸਾਰੀਆਂ ਇਹੋ ਜਿਹੀਆਂ ਨਿਸ਼ਾਨੀਆਂ ਨੇ ਜਿਹੜੀਆਂ ਅਕਸਰ ਅਸੀਂ ਅਣਗੋਲਿਆਂ ਚਲੇ ਜਾਂਦੇ ਹਾਂ। ਅਕਸਰ ਅਸੀਂ ਕਹਿੰਦੇ ਨੇ ਪੂਛ ਨੂੰ ਬਾਹਮਣੀ ਲੱਗੀ ਹੋਈ ਹੈ। ਬਾਹਮਣੀ ਲੱਗਣਾ ਵੀ ਪੂਛ ਨੂੰ ਇੱਕ ਉਂਗਲੀ ਰੋਗ ਦਾ ਬਹੁਤ ਵੱਡੀ ਉਹ ਹੈ ਜਿਹਨੂੰ ਅਸੀਂ ਮਾਈਕੋਟੌਕਸਿਨ ਕਹਿੰਦੇ ਹਾਂ। ਉਹ ਪੈਦਾ ਹੋ ਚੁੱਕੇ ਹੁੰਦੇ ਆ। ਦੇਖੋ ਮੁੱਖ ਤਰ੍ਹਾਂ ਦੀ ਭਾਵੇਂ ਅਸੀਂ ਕਹਿੰਦੇ ਹਾਂ ਵੀ 10,000 ਤਰ੍ਹਾਂ ਦੀ ਉਂਗਲੀ ਬਾਜ਼ਾਰ ਦੇ ਵਿੱਚ ਜਾਂ ਮਾਰਕੀਟ ਦੇ ਵਿੱਚ ਜਾਂ ਦੁਨੀਆਂ 'ਚ ਪਾਈ ਜਾਂਦੀ ਹੈ, ਪਰ ਇਹਦੇ ਵਿੱਚੋਂ ਸਿਰਫ 50 ਤਰ੍ਹਾਂ ਦੀ ਉਂਗਲੀ ਹੈ ਜਿਹੜੀ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਜੇ ਅਸੀਂ ਪਸ਼ੂ ਧਨ ਦੇ ਹਿਸਾਬ ਤੋਂ ਦੇਖੀਏ ਤਾਂ ਇੱਕ ਐਸਪਰਜੀਲਸ ਤੇ ਇੱਕ ਫਿਊਜ਼ੇਰੀਅਮ, ਇਹ ਦੋ ਤਰ੍ਹਾਂ ਦੀ ਜਿਹੜੀ ਉਂਗਲੀ ਹੈ ਇਹ ਸਭ ਤੋਂ ਖਤਰਨਾਕ ਹੈ। ਐਸਪਰਜੀਲਸ ਜਿਹੜੀ ਹੁੰਦੀ ਹੈ ਇਹਦੇ ਦੌਰਾਨ ਇਹ ਤੋਂ ਮੇਨ ਜਿਹੜੇ ਸਾਡੇ ਐਫਲਾਟੋਕਸਿਨ ਹੈ ਜਿਹੜੇ ਜਿਨ੍ਹਾਂ ਦੀ ਅਕਸਰ ਅਸੀਂ ਗੱਲ ਹੁੰਦੀ ਹੈ, ਐਫਲਾਟੋਕਸਿਨ ਪੈਦਾ ਹੁੰਦੇ ਹੈ। ਇਹਨੂੰ ਅਸੀਂ ਸਟੋਰੇਜ ਵਾਲੇ ਜਿਹੜੇ ਮਾਈਕੋਟੋਕਸਿਨ ਵੀ ਕਹਿ ਦਿੰਦੇ ਹਾਂ। ਜਿਹੜੀ ਫਿਊਜ਼ੇਰੀਅਮ ਹੈ ਉਹ ਜਿਹੜੀ ਹੈਗੀ ਫੀਲਡ ਟੋਕਸਿਨ ਨੇ, ਉਹਦੇ ਵਿੱਚ ਕੀ ਹੁੰਦਾ ਵੀ ਜਿਹੜੇ ਮਾਈਕੋਟੋਕਸਿਨ ਫੀਲਡ ਦੇ ਵਿੱਚੋਂ ਹੀ ਜਿਹੜੇ ਪੈਦਾ ਹੋ ਕੇ ਆਉਂਦੇ ਹੈ ਉਹ ਸਾਡੀ ਮੇਨ ਫਿਊਜ਼ੇਰੀਅਮ ਨਾਲ ਜੁੜੇ ਹੋਏ ਹੈ, ਜਿਵੇਂ ਕਿ ਫਿਮੋਨੋਸਿੰਜ ਹੁੰਦੇ ਹੈ, T2 ਹੁੰਦਾ ਹੈ, ਜਿਰੈਲੀਨੋਨ ਹੁੰਦਾ ਹੈ, ਓਕਰਾਟੋਕਸਿਨ ਹੋ ਗਿਆ, ਇਹ ਸਾਰੇ ਜਿਹੜੇ ਹੈਗੇ ਸਟੋਰੇਜ ਵਾਲੇ ਉਹ ਨੇ। ਜਿਹੜਾ ਐਫਲਾਟੋਕਸਿਨ ਹੈ ਮੇਨ ਜਿਹੜਾ ਹੁੰਦਾ ਹੈ ਜਦੋਂ ਅਸੀਂ ਅਨਾਜ ਨੂੰ ਸਟੋਰ ਕਰ ਲੈਂਦੇ ਹਾਂ, ਉਦੋਂ ਜਿਹੜਾ ਹੁੰਦਾ ਜਦੋਂ ਅਸੀਂ ਮੰਨ ਲਓ ਅਨਾਜ ਨੂੰ ਸਟੋਰ ਕਰ ਲਿਆ ਜਾਂ ਜਦੋਂ ਅਸੀਂ ਫੀਡ ਬਣਵਾ ਲਈ, ਜੇ ਅਸੀਂ ਫੀਡ ਬਣਵਾਉਣ ਲੱਗੇ ਟੈਸਟ ਕਰਵਾਈਏ, ਅੱਜ ਕੱਲ੍ਹ ਜਿਵੇਂ ਤੁਸੀਂ ਦੇਖਿਆ ਬਾਜ਼ਾਰ 'ਚ ਜਗ੍ਹਾ ਜਗ੍ਹਾ 'ਤੇ ਹੁਣ ਮਸ਼ੀਨਾਂ ਲੱਗ ਗਈਆਂ, ਫੀਡ ਫੈਕਟਰੀ ਵਾਲਿਆਂ ਨੇ ਮਸ਼ੀਨਾਂ ਲਵਾ ਲਈਆਂ, ਜੇ ਅਸੀਂ ਫੀਡ ਨੂੰ ਟੈਸਟ ਕਰਾਉਣੇ ਆ, ਅੱਜ ਇੱਕ ਫੀਡ ਦਾ ਸੈਂਪਲ ਟੈਸਟ ਕਰਾਉਣੇ ਆ, ਉਹਦੇ ਵਿੱਚ ਅਗਰ ਮੰਨ ਲਓ 15-20 PPB ਪਾਰਟਸ ਪਰ ਬਿਲੀਅਨ ਉਂਗਲੀ ਰੋਗ ਆਉਂਦਾ, ਐਫਲਾਟੋਕਸਿਨ ਦੀ ਮਾਤਰਾ ਆਉਂਦੀ ਹੈ, ਤਾਂ ਜੇ ਤੁਸੀਂ ਉਹੀ ਫੀਡ ਦੀ ਬੋਰੀ ਨੂੰ 15 ਦਿਨ ਬਾਅਦ ਟੈਸਟ ਕਰਾਉਂਗੇ ਔਰ ਜੇ ਤੁਸੀਂ ਜ਼ਰੂਰੀ ਸਾਵਧਾਨੀਆਂ ਨਹੀਂ ਲਈਆਂ ਤਾਂ ਇਹ ਹੋ ਸਕਦਾ 15 ਦਿਨਾਂ ਬਾਅਦ ਉਹੀ ਬੋਰੀ ਦੇ ਵਿੱਚ ਜਿਹੜੀ ਹੈਗੀ ਉਹ ਵੱਧ ਕੇ 50, 60 ਜਾਂ 70 PPB ਤੱਕ ਵੀ ਹੋ ਜਾਵੇ। ਇਸ ਕਰਕੇ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਦੇਖੋ ਜਿਹੜੀ ਐਫਲਾਟੋਕਸਿਨ ਨੇ, ਐਫਲਾਟੋਕਸਿਨ 4 ਤਰ੍ਹਾਂ ਦੇ ਹੁੰਦੇ ਹੈ, ਜਿਹਨਾਂ 'ਚ ਅਸੀਂ ਕਹਿੰਦੇ ਹਾਂ B1, B2, G1 ਅਤੇ G2। B1 ਜਿਹੜੇ ਹੁੰਦੇ ਹੈ ਜਿਹੜੇ UV ਲਾਈਟ ਹੁੰਦੇ ਉਹ 'ਚ ਬਲੂ ਕਲਰ ਦੇ ਜਾਂ ਨੀਲੇ ਰੰਗ ਦੇ ਹੁੰਦੇ ਹੈ, G1 ਅਤੇ G2 ਜਿਹੜੇ ਹੁੰਦੇ ਹੈ UV ਲਾਈਟ ਦੇ ਵਿੱਚ ਗ੍ਰੀਨ ਕਲਰ ਦੇ ਹੁੰਦੇ ਹੈ। ਇਹਨਾਂ ਵਿੱਚੋਂ B1 ਜਿਹੜਾ ਹੈਗਾ ਐਫਲਾਟੋਕਸਿਨ ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਦੇਖੋ B1 ਦਾ ਕੀ ਹੁੰਦਾ ਵੀ B1 ਜਿਹੜਾ ਹੁੰਦਾ ਹੈਗਾ ਉਹ ਜਦੋਂ ਪਸ਼ੂ ਦੇ ਭੋਜਨ ਦੇ ਰਾਹੀਂ, ਪਸ਼ੂ ਦੇ ਫੀਡ ਦੇ ਰਾਹੀਂ ਪਸ਼ੂ ਦੇ ਅੰਦਰ ਖੂਨ ਦੇ ਵਿੱਚ ਚਲਾ ਜਾਂਦਾ ਤਾਂ ਇੱਕ ਲਿਵਰ ਦਾ ਐਂਜਾਈਮ ਜਿਹਨੂੰ ਅਸੀਂ ਸਾਈਟੋਕ੍ਰੋਮ 450 ਕਹਿੰਦੇ ਹਾਂ, P450 ਜਿਹੜਾ ਹੁੰਦਾ ਉਹਦੇ ਰਾਹੀਂ ਜਿਹੜਾ B1 ਹੁੰਦਾ ਉਹ M1 ਦੇ ਵਿੱਚ ਕਨਵਰਟ ਹੋ ਜਾਂਦਾ ਔਰ M1 ਜਿਹੜਾ ਹੈਗਾ ਇਹ ਮਨੁੱਖਾਂ ਦੇ ਵਿੱਚ ਕੈਂਸਰ ਦੀ ਬਿਮਾਰੀ ਕਾਜ ਕਰਦਾ। ਇਸ ਕਰਕੇ ਜਿਹੜੀ M1 ਦੀ ਜਿਹੜੀ ਹੈਗੀ ਸਰਕਾਰ ਨੇ ਜਾਂ FSSAI ਨੇ ਦੁੱਧ ਦੇ ਵਿੱਚ ਲਿਮਿਟ ਫਿਕਸ ਕੀਤੀ ਹੋਈ ਹੈ। M1 ਦੀ ਜਿਹੜੀ ਲਿਮਿਟ ਹੈ ਸਾਡੇ ਭਾਰਤ ਦੇ ਵਿੱਚ ਉਹ ਦੁੱਧ ਦੇ ਵਿੱਚ 0.5 PPB ਹੈ, ਮਤਲਬ ਕਿ 0.5 μg 1 ਕਿਲੋ ਦੇ ਵਿੱਚ ਜਾਂ 500 μg 1 ਟਨ ਦੁੱਧ ਦੇ ਵਿੱਚ। ਬਾਹਰਲੇ ਜਿਹੜੇ ਦੇਸ਼ ਨੇ ਜਿਵੇਂ ਯੂਰੋਪੀਅਨ ਕੰਟਰੀ ਨੇ ਉੱਥੇ ਇਹਦੇ ਬਾਰੇ ਬਹੁਤ ਜ਼ਿਆਦਾ ਸਖਤੀ ਹੈ, ਉੱਥੇ ਦੀ ਲਿਮਿਟ 0.05 PPB ਹੈ। ਐਫਲਾਟੋਕਸਿਨ ਦੀ ਜਿਹੜੀ ਓਵਰਆਲ ਲਿਮਿਟ ਅਸੀਂ ਦੇਖਦੇ ਹਾਂ ਜਿਹੜੀ FSSAI ਨੇ ਫਿਕਸ ਕੀਤੀ ਹੈ, ਵੈਸੇ ਐਫਲਾਟੋਕਸਿਨ ਦੀ ਕੋਈ ਵੀ ਸੇਫ ਲਿਮਿਟ ਨਹੀਂ ਹੈਗੀ, ਹਰ ਲਿਮਿਟ ਦੇ ਵਿੱਚ ਥੋੜ੍ਹੀ ਮਾਤਰਾ ਦੇ ਵਿੱਚ ਵੀ ਐਫਲਾਟੋਕਸਿਨ ਬਹੁਤ ਜ਼ਿਆਦਾ ਖਰਾਬ ਕਰਦੇ ਹੈ, ਪਰ ਫੀਡ ਦੇ ਵਿੱਚ ਜਿਹੜੀ ਹੈਗੀ ਐਫਲਾਟੋਕਸਿਨ ਦੀ ਲਿਮਿਟ 20 PPB ਹੈ ਔਰ ਜਿਹੜੀ ਫੀਡ ਤੂੜੀ ਦਾਣਾ ਚਾਰਾ ਜਿਹਨੂੰ ਅਸੀਂ TMR ਕਹਿ ਦਿੰਦੇ ਹਾਂ ਉਹ 'ਚ ਜਿਹੜੀ ਐਫਲਾਟੋਕਸਿਨ ਦੀ ਲਿਮਿਟ ਹੈ ਉਹ 50 PPB ਹੈ। ਹੁਣ ਗੱਲ ਇਹ ਹੈ ਵੀ ਸਮੱਸਿਆ ਦਾ ਹੱਲ ਕੀ ਹੈ ਅਤੇ ਸਮੱਸਿਆ ਦੇ ਬਾਰੇ ਅਸੀਂ ਕਰਨਾ ਕੀ ਹੈ। ਦੇਖੋ ਪਹਿਲੀ ਗੱਲ ਤਾਂ ਇਹ ਆਪਾਂ 4 ਚੀਜ਼ਾਂ ਦੀ ਗੱਲ ਕੀਤੀ ਸੀ, ਫੀਡ ਹੈਗੀ ਨੰਬਰ 1, ਦੂਜੇ ਨੰਬਰ 'ਤੇ ਜਿਹੜਾ ਸਾਡਾ ਅਚਾਰ ਹੈ ਮੱਕੀ ਦਾ ਅਚਾਰ ਹੈ, ਤੀਜੇ ਨੰਬਰ 'ਤੇ ਤੂੜੀ ਹੈ, ਚੌਥੇ ਨੰਬਰ 'ਤੇ ਪਾਣੀ ਹੈ। ਪਹਿਲੀ ਗੱਲ ਤਾਂ ਇਹ ਵੀ ਜਦੋਂ ਅਸੀਂ ਫੀਡ ਬਣਵਾਉਣੀ ਹੈ ਅਸੀਂ ਕੋਸ਼ਿਸ਼ ਕਰੀਏ ਵੀ ਜਿੰਨੇ ਵੀ ਫੀਡ ਦੇ ਵਿੱਚ ਅਨਾਜ ਪਾਉਣੇ ਹੈ ਉਹ ਸਾਫ਼ ਸੁਥਰੇ ਹੋਣ, ਬਿਲਕੁਲ ਉਂਗਲੀ ਨਾਲ ਲੱਗੀ ਹੋਵੇ। ਮੱਕੀ ਜਿਹੜੀ ਹੈਗੀ ਇੱਕ ਬਹੁਤ ਵੱਡੀ ਜਿਹੜੀ ਉਂਗਲੀ ਰੋਗ ਦਾ ਸਾਧਨ ਹੈ। ਮੱਕੀ ਜਿਹੜੀ ਤੁਸੀਂ ਦੇਖੋਗੇ ਹੈਰਾਨ ਮੰਨੋਗੇ, ਬਹੁਤ ਸਾਰੀਆਂ ਰਿਪੋਰਟਾਂ ਇਹ ਕਹਿੰਦੀਆਂ ਵੀ ਪੰਜਾਬ ਦੇ ਵਿੱਚ ਜਿੰਨੀ ਮੱਕੀ ਵਿਕ ਰਹੀ ਹੈ 70-80% ਜਿਹੜੇ ਹੈਗੇ ਮੱਕੀ ਦੇ ਸੈਂਪਲ ਜਿਹੜੇ ਹੁੰਦੇ ਹੈ ਉਹ ਐਫਲਾਟੋਕਸਿਨ ਦੀ ਲਿਮਿਟ ਪਾਸ ਨਹੀਂ ਕਰਦੇ। ਜੇ ਮੱਕੀ ਤੁਹਾਡੀ ਗਿੱਲੀ ਹੈ ਜਾਂ ਕਾਲੀ ਹੈ ਤਾਂ ਇਹੋ ਜਿਹੀ ਮੱਕੀ ਨੂੰ ਵਰਤਣ ਤੋਂ ਬਿਲਕੁਲ ਗੁਰੇਜ਼ ਕਰੋ, ਕਿਉਂਕਿ ਜਿਹੜੇ ਐਫਲਾਟੋਕਸਿਨ ਹੁੰਦੇ ਹੈ ਇਹ ਹੀਟ ਰਜਿਸਟੈਂਟ ਹੁੰਦੇ ਹੈ। ਜੇ ਇੱਕ ਵਾਰੀ M1 ਦੁੱਧ ਦੇ ਵਿੱਚ ਆ ਗਿਆ, ਦੁੱਧ ਉਬਾਲ ਕੇ ਪੀਣ ਨਾਲ ਵੀ ਇਹ ਡਿਸਟਰੋਏ ਨਹੀਂ ਹੋ ਸਕਦਾ, ਖਤਮ ਨਹੀਂ ਹੋ ਸਕਦਾ। ਦੂਜੇ ਨੰਬਰ 'ਤੇ ਕੀ ਹੈ, ਜਿਹੜੇ ਇੰਡਸਟਰੀਅਲ ਬਾਈ ਪ੍ਰੋਡਕਟ ਨੇ ਜਿਹੜੇ ਫੈਕਟਰੀਆਂ ਦਾ ਜਾਂ ਜਿਵੇਂ ਬੀਅਰ ਫੈਕਟਰੀਆਂ ਦਾ ਵੇਸਟ ਹੈ
ਇਹ ਜੇ ਬਾਈ ਪ੍ਰੋਡਕਟ ਜਿਵੇਂ ਰਾਈਸ ਪੋਲਿਸ਼ ਹੈ, ਰਾਈਸ ਬ੍ਰਾਨ ਹੈ ਜਾਂ DDGS ਹੈ, ਇਹ ਜੇ ਅਸੀਂ ਜੇ ਬਾਈ ਪ੍ਰੋਡਕਟ ਫੀਡ ਦੇ ਵਿੱਚ ਵਰਤਨੇ ਹੈ ਤਾਂ ਅਸੀਂ ਇਹ ਧਿਆਨ ਰੱਖੀਏ ਵੀ ਇਹਨਾਂ ਦੀ ਕੁਆਲਿਟੀ ਬਹੁਤ ਹੀ ਵਧੀਆ ਹੋਵੇ, ਬਹੁਤ ਹੀ ਸਾਫ਼ ਸੁਥਰੇ ਹੋਣੇ ਚਾਹੀਦੇ ਹੈ, ਕਿਉਂਕਿ ਜਿਹੜੀ ਸਸਤੀ ਚੀਜ਼ ਹੁੰਦੀ ਹੈ ਜੇ ਉਹਦੀ ਕੁਆਲਿਟੀ ਮਾੜੀ ਹੋਊਗੀ ਤਾਂ ਉਹ ਵਰਤਨ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਹਿੰਗੀ ਪਊਗੀ। ਦੂਜੇ ਨੰਬਰ 'ਤੇ ਦੇਖੋ ਸਾਡਾ ਜਿਹੜਾ ਹੈਗਾ ਸਾਈਲੇਜ ਹੈ, ਸਾਈਲੇਜ ਦੇਖੋ ਹੁਣ ਅੱਗੇ ਜਿਹੜਾ ਸਮਾਂ ਆ ਰਿਹਾ ਸਾਈਲੇਜ ਬਣਾਉਣ ਦਾ, ਅਸੀਂ ਪਹਿਲੀ ਗੱਲ ਇਹ ਧਿਆਨ ਰੱਖਣੀ ਹੈ ਵੀ ਜੋ ਵੀ ਮਾਹਰਾਂ ਦੀਆਂ ਸਿਫਾਰਿਸ਼ਾਂ ਨੇ ਖੇਤ ਦੇ ਵਿੱਚ ਜਿਹੜੀ ਅਸੀਂ ਮੱਕੀ ਬੀਜਣੀ ਹੈ ਅਸੀਂ ਮੱਕੀ ਦਾ ਫਿਊਜ਼ੇਰੀਅਮ ਤੋਂ ਬਚਾਅ ਜ਼ਰੂਰ ਕਰੀਏ। ਜੇ ਮੱਕੀ ਦੇ ਵਿੱਚ ਸਾਡੇ ਫਿਊਜ਼ੇਰੀਅਮ ਇੱਕ ਵਾਰੀ ਆ ਗਈ ਤਾਂ ਇਹ ਫੰਗਸ ਨੇ ਅਖੀਰ ਤੱਕ ਨਾਲ ਹੀ ਚੱਲਣਾ। ਦੂਜੇ ਨੰਬਰ 'ਤੇ ਜਿਹੜਾ ਅਸੀਂ ਅਚਾਰ ਬਣਾਉਣਾ ਹੈ, ਅਚਾਰ ਵਾਲਾ ਟੋਆ ਜਿਹੜਾ ਹੈਗਾ ਹਰ ਹਾਲਤ 2 ਦਿਨ ਦੇ ਵਿੱਚ ਵਿੱਚ ਅਸੀਂ ਬੰਦ ਕਰਨਾ। ਜੇ ਅਸੀਂ ਟੋਆ ਸਹੀ ਨਹੀਂ ਬੰਦ ਕਰਾਂਗੇ ਕਿਤਨਾ ਕਿਤੋਂ ਹਵਾ ਰਹਿ ਗਈ ਤਾਂ ਅਚਾਰ ਦੀ ਕੁਆਲਿਟੀ ਕਦੇ ਵੀ ਵਧੀਆ ਨਹੀਂ ਬਣੇਗੀ। ਤੀਜੇ ਨੰਬਰ 'ਤੇ ਅਸੀਂ ਕੀ ਦੇਖਣਾ ਵੀ ਜਿਹੜੇ ਅਚਾਰ ਵਾਲਾ ਸਾਡਾ ਟੋਆ ਹੈ ਉਹ 'ਚ ਕਿਸੇ ਪਾਸਿਓਂ ਵੀ ਚੂਹਿਆਂ ਦੀ ਖੈਡ ਨਾ ਹੋਵੇ ਜਾਂ ਕਿਸੇ ਪਾਸੇ ਵੀ ਲੀਕ ਹੋ ਕੇ ਪਾਣੀ ਨਾ ਜਾਂਦਾ ਹੋਵੇ। ਇਸ ਕਰਕੇ ਤਰਪਾਲ ਪਾਉਣੀ ਉਹ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਅਚਾਰ ਨੂੰ ਚੰਗੀ ਤਰ੍ਹਾਂ ਟਰੈਕਟਰ ਦੇ ਨਾਲ ਲਤਾੜਨਾ ਜ਼ਰੂਰੀ ਹੈ ਤਾਂ ਕਿ ਉਹ 'ਚੋਂ ਹਵਾ ਵੀ ਨਿਕਲ ਸਕੇ। ਇਹ ਸਾਡਾ ਅਚਾਰ ਬਾਰੇ ਹੈ। ਤੀਜੇ ਨੰਬਰ 'ਤੇ ਕੀ ਹੈ ਵੀ ਅਚਾਰ ਵੀ ਅਸੀਂ ਰੈਗੂਲਰਲੀ, ਅੱਜ ਕੱਲ੍ਹ ਐਫਲਾਟੋਕਸਨ ਵਾਲੀਆਂ ਮਸ਼ੀਨਾਂ ਹਰ ਜਗ੍ਹਾ 'ਤੇ ਲੱਗ ਚੁੱਕੀਆਂ ਪੰਜਾਬ 'ਚ, 1,000 ਰੁਪਇਆ ਇੱਕ ਸੈਂਪਲ ਦਾ ਖਰਚਾ ਆਉਂਦਾ, ਅਸੀਂ ਐਫਲਾਟੋਕਸਨ ਦੀ ਟੈਸਟਿੰਗ ਜ਼ਰੂਰ ਕਰਾਉਂਦੇ ਰਹਿਣਾ ਅਚਾਰ ਦੀ। ਅੱਗੇ ਸਾਡੀ ਤੂੜੀ ਹੈ, ਦੇਖੋ ਤੂੜੀ ਇੰਨਾ ਕੁ ਨੁਕਸਾਨ ਕਰਦੀ ਹੈ ਜਿੰਨਾ ਕੁ ਅਸੀਂ ਸੋਚ ਵੀ ਨਹੀਂ ਸਕਦੇ, ਖਾਸ ਕਰਕੇ ਜਿਹੜੇ ਸਾਡੇ ਛੋਟੇ ਪਸ਼ੂ ਪਾਲਕ ਨੇ ਜਿਹੜੇ ਤੂੜੀ 'ਤੇ ਬਹੁਤ ਜ਼ਿਆਦਾ ਨਿਰਭਰ ਨੇ, ਉੱਥੇ ਤੂੜੀ ਦੇ ਨੁਕਸਾਨ ਦਾ ਅਸੀਂ ਹਿਸਾਬ ਨਹੀਂ ਲਾ ਸਕਦੇ। ਜਿੱਥੇ ਵਾਰ ਵਾਰ ਛੋਟੇ ਪਸ਼ੂ ਪਾਲਕ ਜਿਹੜੇ ਹੈਗੇ ਪਸ਼ੂਆਂ ਨੂੰ ਮੋਖ ਲੱਗਦੀ ਹੈ ਜਾਂ ਰੋਜ਼ ਅਸੀਂ ਦੁੱਧ ਪਾਉਂਦੇ ਹਾਂ ਪੌਣੀ 'ਚ ਛਿੱਦੀਆਂ ਆਉਂਦੀਆਂ ਜਾਂ ਪਹਿਲੀਆਂ ਧਾਰਾਂ 'ਚ ਛਿੱਦੀਆਂ ਆਉਂਦੀਆਂ ਜਾਂ ਦੁੱਧ ਸਾਡਾ ਥੱਲੇ ਉਬਾਲਣ ਤੋਂ ਬਾਅਦ ਭਾਂਡੇ ਨਾਲ ਲੱਗ ਕੇ ਸਾਡਾ ਪਤੀਲੇ ਨਾਲ ਲੱਗ ਕੇ ਕਾਲਾ ਹੋ ਜਾਂਦਾ, ਤਾਂ ਇਹਦਾ ਮਤਲਬ ਕੀ ਹੈ ਵੀ ਤੁਹਾਡੇ ਪਸ਼ੂ 'ਚ ਵਾਰ ਵਾਰ ਥਣਾਂ ਦੀ ਸਮੱਸਿਆ ਆ ਰਹੀ ਹੈ। ਔਰ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹ ਸਮੱਸਿਆ ਪਸ਼ੂ ਦਾ 20-25% ਤੱਕ ਜਾਂ 30% ਤੱਕ ਵੀ ਦੁੱਧ ਘਟਾ ਰਹੀ ਹੈ। ਮੰਨ ਲਓ ਵੀ ਜੇ ਤੁਹਾਡਾ ਪਸ਼ੂ 10 ਲੀਟਰ ਦੁੱਧ ਦੇ ਰਿਹਾ ਹੈ ਤਾਂ ਤੁਸੀਂ ਮੰਨ ਕੇ ਚੱਲੋ ਵੀ 2-3 ਲੀਟਰ ਦੁੱਧ ਉਹ ਰੋਜ਼ ਦਾ ਸਿਰਫ ਐਫਲਾਟੋਕਸਨ ਕਰਕੇ ਜਾਂ ਉੱਲੀ ਰੋਗ ਕਰਕੇ ਘੱਟ ਦੇ ਰਿਹਾ। ਨਾਲੇ ਦੁੱਧੀ ਹੋਏਗੀ ਪਰਮਾਰ, ਪੂਰੀ ਦੀ ਪੂਰੀ ਜੇਰ ਪਟਕ ਦੇਣੇ ਬਾਹਰ, ਛੇਤੀ ਮਿਲੇ ਜੇਲ ਤੋਂ ਛੁਟਕਾਰਾ ਜਦੋਂ ਫੀਡ ਮਿਲੇ ਕਲੋਜ਼ ਅਵਤਾਰਾ। ਸੋ ਇਸ ਕਰਕੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਪਸ਼ੂ ਦੀ ਸਿਹਤ ਦਾ ਨੁਕਸਾਨ ਹੋ ਰਿਹਾ ਔਰ ਇੱਦਾਂ ਦਾ ਜਿਹੜਾ ਅਸੀਂ ਦੁੱਧ ਪੀ ਰਹੇ ਹਾਂ ਉਹਦੇ ਵਿੱਚ ਜੇ M1 ਦੀ ਮਾਤਰਾ ਬਹੁਤ ਜ਼ਿਆਦਾ ਹੈ ਤਾਂ ਸਾਡੇ ਪਰਿਵਾਰ ਦੇ ਵਿੱਚ ਵੀ ਪੇਟ ਦੀ ਸਮੱਸਿਆ ਜਾਂ ਪੇਟ 'ਚ ਤੇਜ਼ਾਬ ਬਣਨ ਦੀ ਬਹੁਤ ਜ਼ਿਆਦਾ ਸਮੱਸਿਆ ਜਾਂ ਐਲਰਜੀ ਰੋਗਾਂ ਦੀ ਸਮੱਸਿਆ ਇਹ ਉੱਲੀ ਰੋਗ ਕਰਕੇ ਹੀ ਹੈ। ਜਿਹੜੇ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਦਿਨੋ ਦਿਨ ਸਾਡੇ ਐਲਰਜੀ ਕਲੀਨਿਕ ਖੁੱਲ੍ਹਦੇ ਜਾਂਦੇ ਹੈ, ਇਹ ਸਾਡੇ ਜੰਕ ਫੂਡ ਅਤੇ ਮਾੜੀ ਕੁਆਲਿਟੀ ਦੇ ਜਿਹੜੇ ਦੁੱਧ ਦੇ ਪਦਾਰਥ ਹੈ ਇਹਨਾਂ ਦੀ ਦੇਣ ਹੈ। ਜੰਕ ਫੂਡ ਜਿਵੇਂ ਅਸੀਂ ਪੀਜ਼ਾ ਬਰਗਰ ਵਗੈਰਾ ਦੀ ਘਟੀਆ ਕੁਆਲਿਟੀ ਦੇ ਜੰਕ ਫੂਡ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਹਾਂ ਜਾਂ ਫਿਰ ਸਾਡੇ ਜੇ ਮਿਲਕ ਪ੍ਰੋਡਕਟ ਸਹੀ ਨਹੀਂ ਹੈਗੇ, ਇਸ ਕਰਕੇ ਅਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ। ਚੌਥੇ ਨੰਬਰ 'ਤੇ ਦੇਖੋ ਅਸੀਂ ਗੱਲ ਕੀਤੀ ਹੈ ਸਾਡੇ ਪਾਣੀ ਦੀ। ਪਾਣੀ ਦੇਖੋ ਕੀ ਹੈ, ਪਾਣੀ ਦੀ ਖੇਲ ਕਦੇ ਵੀ ਸਾਡੀ ਧੁੱਪੇ ਨਹੀਂ ਹੋਣੀ ਚਾਹੀਦੀ, ਹਮੇਸ਼ਾ ਉਹਦੇ ਟੀਨ ਦਾ ਸ਼ੈੱਡ ਵਗੈਰਾ ਪਵਾ ਕੇ ਰੱਖੋ, ਸਿੱਧੀ ਪਾਣੀ 'ਚ ਧੁੱਪ ਨਹੀਂ ਪੈਣੀ ਚਾਹੀਦੀ। ਦੂਜੀ ਗੱਲ ਇਹ ਹੈ ਪਾਣੀ ਦੀ ਖੁਰਲੀ ਹੈ ਜਿਹੜੀ ਤੁਸੀਂ, ਪਾਣੀ ਦੀ ਖੇਲ ਹੈ ਜਿਹੜੀ ਤੁਹਾਡੀ, ਹਫ਼ਤੇ 'ਚ 1 ਦਿਨ ਤੁਸੀਂ ਉਹਨੂੰ ਚੰਗੀ ਤਰ੍ਹਾਂ ਪਾਣੀ ਕੱਢ ਕੇ ਜੇ ਉਹ 'ਚ ਕਾਈ ਲੱਗੀ ਵੀ ਉਹਨੂੰ ਚੰਗੀ ਤਰ੍ਹਾਂ ਝਾੜੂ ਨਾਲ ਸਾਫ਼ ਕਰਕੇ ਉਹ ਤੁਸੀਂ ਕਲੀ ਜਾਂ ਚੂਨਾ ਜ਼ਰੂਰ ਪਾਓ। ਜੇ ਤੁਸੀਂ ਇੰਨੀ ਖੇਚਲ ਨਹੀਂ ਕਰ ਸਕਦੇ ਤਾਂ ਇਹਦੂ ਕਿਤੇ ਜ਼ਿਆਦਾ ਜਿਹੜਾ ਆਰਥਿਕ ਨੁਕਸਾਨ ਹੈ ਉਹ ਸਾਨੂੰ ਇਹਦਾ ਭੁਗਤਣਾ ਪਏਗਾ। ਇਸ ਕਰਕੇ ਪਾਣੀ ਦੀ ਖੇਲ ਦੇ ਵਿੱਚ ਅਸੀਂ 2 ਚੀਜ਼ਾਂ ਦਾ ਧਿਆਨ ਰੱਖਣਾ, ਪਹਿਲੀ ਗੱਲ ਧੁੱਪ ਨਹੀਂ ਪੈਣ ਦੇਣੀ, ਦੂਜੀ ਗੱਲ ਜਿਹੜੀ ਹੈਗੀ ਪਾਣੀ ਦੀ ਖੇਲ ਦੇ ਵਿੱਚ ਕਾਈ ਨਹੀਂ ਜੰਮਣ ਦੇਣੀ। ਸੋ ਇਹ 4 ਚੀਜ਼ਾਂ ਦੀ ਆਪਾਂ ਗੱਲ ਕੀਤੀ। ਹੁਣ ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਕੋਸ਼ਿਸ਼ ਕਰਨੀ ਹੈ ਵੀ ਸਾਡੇ ਜਿਹੜੇ ਚਾਰੇ ਸਾਧਨ ਹੈ ਇਹ ਫੀਡ ਹੋ ਗਿਆ, ਸਾਈਲੇਜ ਹੋ ਗਿਆ, ਤੂੜੀ ਹੋ ਗਈ ਅਤੇ ਪਾਣੀ ਹੋ ਗਈ, ਇਹਦੇ ਰਾਹੀਂ ਘੱਟ ਤੋਂ ਘੱਟ ਜਿਹੜੇ ਉੱਲੀ ਰੋਗ ਬਾਰੇ ਜ਼ਹਿਰੀਲੇ ਤੱਤ ਨੇ ਉਹ ਜਾਣ। ਜਿਹੜੀ ਉੱਲੀ ਰੋਗ ਦੀ ਸਮੱਸਿਆ ਹੈ ਇਹ ਦੁਨੀਆਂ ਦੇ ਵਿੱਚ ਇਹ ਕਿਹਾ ਜਾਂਦਾ ਵੀ ਜਿੰਨਾ ਵੀ ਟੋਟਲ ਅਨਾਜ ਪੈਦਾ ਹੁੰਦਾ 25% ਤੱਕ, ਮਤਲਬ ਕਿ 1/4 ਹਿੱਸਾ ਜਿਹੜਾ ਅਨਾਜ ਹੈ ਉਹ ਉੱਲੀ ਰੋਗ ਕਰਕੇ ਖਰਾਬ ਹੋ ਜਾਂਦਾ। ਸੋ ਇਸ ਵਿਸ਼ੇ ਬਾਰੇ ਹੋਰ ਕੋਈ ਵੀ ਸਵਾਲ ਹੋਵੇ ਤੁਸੀਂ ਮੈਨੂੰ ਵਟਸਐਪ ਕਰ ਸਕਦੇ ਹੋ। ਬਾਕੀ ਜਿਹੜਾ ਇਹ ਚੈਨਲ ਹੈ, ਆਪਾਂ ਇਹ 'ਤੇ ਲੜੀ ਸ਼ੁਰੂ ਕੀਤੀ ਹੈ ਪਸ਼ੂ ਪਾਲਣ ਦੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ,
ਨਾਲ ਜਿਹੜਾ ਹੈਗਾ ਬੈੱਲ ਦਾ ਬਟਨ ਦਬਾ ਸਕਦੇ ਹੋ ਤਾਂ ਕਿ ਤੁਹਾਨੂੰ ਜਿਹੜੇ ਹੈਗੇ ਲੇਟੈਸਟ ਨੋਟੀਫਿਕੇਸ਼ਨ ਜਿਹੜੇ ਆਉਂਦੇ ਰਹਿਣ। ਬਾਕੀ ਤੁਸੀਂ ਆਪਣੀ ਫੀਡਬੈਕ ਜਿਹੜੀ ਹੈਗੀ ਉਹ ਜ਼ਰੂਰ ਭੇਜੋ ਅਤੇ ਕੁਐਸਚਨ ਜਿਹੜੇ ਹੈਗੇ ਆਪਣੇ ਕਮੈਂਟ ਬੋਕਸ ਦੇ ਵਿੱਚ ਜ਼ਰੂਰ ਲਿਖ ਦਿਓ। ਅਗਲੇ ਵਾਰੀ ਆਪਾਂ ਇੱਕ ਨਵੀਂ ਜਿਹੜੀ ਹੈਗੀ ਪਸ਼ੂ ਪਾਲਣ ਨਾਲ ਜੁੜੀ ਇਸ ਲੜੀ ਨੂੰ ਅੱਗੇ ਤੋਰਦੇ ਹੋਏ ਇੱਕ ਨਵੀਂ ਵਾਰੇ ਬਾਰੇ ਗੱਲ ਕਰਾਂਗੇ। ਬਾਕੀ ਆਪਣਾ ਮੈਗਜ਼ੀਨ ਜਿਹੜਾ ਹੈਗਾ ਕ੍ਰਿਸ਼ੀ ਕ੍ਰਾਂਤੀ ਜਿਹੜਾ ਮੈਗਜ਼ੀਨ ਵੀ ਸ਼ੁਰੂ ਹੋ ਰਿਹਾ, ਉਹਦੀ ਸੌਫਟ ਅਤੇ ਹਾਰਡ ਕਾਪੀ ਜਲਦੀ ਤੁਹਾਡੇ ਵਾਸਤੇ ਉਪਲਬਧ ਹੋਊਗੀ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਡੇਅਰੀ ਵਾਲੇ ਮੈਗਜ਼ੀਨ ਵੀ ਅਤੇ ਯੂਟਿਊਬ ਵੀਡੀਓ ਵੀ ਦੇਖਣ ਦੀ ਆਦਤ ਪਾਓ, ਪੜ੍ਹਨ ਦੀ ਆਦਤ ਪਾਓ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।